بسم اللہ الرحمن الرحیم. السلام علیکم ویورز, امید کرنا کہ تھی سب خیر خیریت نہ ہو گئے. اللہ تعالیٰ کو لوگ دعا گواں کہ اللہ تعالیٰ تعین سارے اپنے حفظ و امان چ رکھے, تعین سارے اللہ تعالیٰ کامیاب کرے اپنے اپنے مشن چ, نیک مشن چ. ٹھیک ہے جی. تو میں گھروں نکلا نہا کہ نا دل کرتا بھائی دہی کھانوں. دہی ملتا سارے تو پنڈ تو 3 کلومیٹر دور منظور پورا پلاٹ پنڈ ہے اتوں. تو میں گھروں نکلا تو میرے ذہن چ آیا میں چلو یار ویڈیو بنا لینا تھوڑی جی. تو دھند دیکھو کنی زیادہ پی دی ہے. ٹھیک ہے جی. دیکھو روڈ نہیں نظر آ رہا مگر, تو میرے وال بھی دیکھو نہا کے ہیں نا, تریل دیکھو پین ڈی ہے نا. ٹھیک ہے جی. تو چلو چلنے ہیں جتوں دہی لینا وہ تمہیں دکان بھی دکھانے ہیں. ٹھیک ہے جی. دیکھو دھند کن پی رہی ہے. منڈی ہل تو جا رہا میں منظور پورا پلاٹ. ٹھیک ہے جی. بہت زیادہ دھند پی رہی ہے. اس دفعہ تو سمجھ نہیں آن ڈی بھی سیال جڑا نا وہ کدوں ختم ہونا. سائڈ پہ پنڈ ہے ملوا لکڑا. بس اپنا جی پمپ ہے سامنے کرتارپور کا بورڈ لگا دا. ٹھیک ہے جی. اتوں 2 کلومیٹر کرتارپور ہے. ٹھیک ہے جی. تو اس سائڈ تے او ادھر اس سائڈ تے میں جانا ہے اگو ٹرن کر کے نا, تو اگے کر کے دکان ہے سامنے. مڑ گئے ہیں. یہ رستہ جانا سارے چک خلیل تو گنگران. ٹھیک ہے جی. اگے کنجرور بھی نکل جاتا. پہلے اسی اس دکان تو دے دے لے لیں لیکن من اتوں مزہ نہیں آتا. ٹھیک ہے جی. اگے حافظ صاحب کی دکان ہے. نال چھپڑ جنوں اے پنجابی چھپڑ کرنے جتھے پانی شانی جمع بوٹی ہوئی ہے. سامنے جی آ گئی دکان. اے دیکھو دوستو کرونا وائرس نے کنا کے ڈر پا دا ہے. تو نالے لگتا سختی ہوئی دی ہے. حافظ صاحب نے بھی جالیاں شالیاں لا لیا نے. ہاں جی دہی اتوں لینا ہوں. ادھروں حافظ صاحب میں تھوڑا دہی دی ویڈیو بنائی ہے. دہی صحیح ویچ دیو. اے دوستو دہی ہے میرے سے ہی آنا ہوں کیونکہ حافظ صاحب نے نویں پلیٹ تو نہیں لانی ہوں. وہ اپنے حافظ صاحب کدے کدے اتوں فیس بک تے آن لائن آتے ہیں. کی حال ہے جی حافظ صاحب؟ ٹھیک ٹھاک جی. اور سب خیر کریے جی. تو اسی جی منڈی کھیل تو آئے ہیں. یہاں کو دہی لین تو اکثر آتے رہی دا. ٹھیک ہے. بڑی اچھی عادت ہے بھائی دی. جالی شالی بڑی لگی ہے. خیر ہی ہے. کی ہوا کوئی سختی تو نہیں ہوگی؟ ایک کرونا وائرس تو بچن واسطے. اچھا پہلے تو نہیں سی آیا کوئی میرے. میں نہیں آیا کوئی ہفتہ. ہاں 2 مہینے بعد نہیں آ رہے. اچھا کیتا ویسے جالی لا کے مکھیاں مکھیاں تو ذرا بچ بچا ہوتا. اچھا جی دوست اسی دہی تو دودھ لے لیا. ٹھیک ہے جی. تو چلیے ہوں پھر. ٹھیک ہے آپ صاحب؟ السلام علیکم. اچھا دوستو تمہیں دساں یہ دیکھو ریل کی پٹری ہے نا. اسی جدو چھوٹے چھوٹے ہوں نا ادو لاہور تو شکر گڑھ آتی رہی ہے ٹرین انڈیا والی سائڈ تے چک امرو بارڈر تے نا اتوں تک جاتی رہی ہے. ٹھیک ہے جی. تو ہوں بیکار پی دی ہے. ٹھیک ہے جی. توڑ ہے جڑی ہے نا چک امرو تک جاتی رہی ہے. ٹھیک ہے جی. سکو چک شمال والی سائڈ تو ادھر چک امرو والی سائڈ تے
ਆਖਰੀ ਸਟੇਸ਼ਨ ਵਿੱਚ ਆਕਮ ਰੂ ਸੀ ਮੇਰਾ ਖਿਆਲ ਅਤੇ ਉੱਥੇ ਨਾ ਆਪਣੇ ਉੱਥੋਂ ਤੱਕ ਜਾਂਦੀ ਰਹੀ ਹੈ ਬਾਰਡਰ ਤੱਕ, ਠੀਕ ਹੈ ਜੀ। ਲੇਕਿਨ ਅੱਲਾਹ ਇਹਨਾਂ ਹੁਕਮਰਾਨਾਂ ਨੂੰ ਹਦਾਇਤ ਦੇ, ਆਸਤਾ ਆਸਤਾ ਇਹਨਾਂ ਨੇ ਨਾ ਖਤਮ ਹੀ ਕਰ ਛੱਡਿਆ ਕੰਮ। ਅਤੇ ਕੁਛ ਸਾਡੇ ਤਾਜਰ ਹਜ਼ਰਾਤ ਜਿਹੜੇ ਸ਼ਕਰਗੜ ਦੇ ਲੋਕ ਨੇ ਆ, ਉਹ ਪਸੰਦ ਨਹੀਂ ਕਰਦੇ, ਮਿਸਾਲ ਟਰਾਂਸਪੋਰਟਰ ਜਿਹੜੇ ਨੇ ਉਹ ਟਰਾਂਸਪੋਰਟਰ ਪਸੰਦ ਨਹੀਂ ਕਰਦੇ ਕਿ ਟ੍ਰੇਨ ਚੱਲਣ ਨਾਲ ਉਹਨਾਂ ਨੂੰ ਨੁਕਸਾਨ ਹੁੰਦਾ, ਠੀਕ ਹੈ ਜੀ। ਦੇਖੋ ਮਾਸ਼ਾਅੱਲਾ ਸੂਰਜ ਨਿਕਲ ਆਇਆ, ਠੀਕ ਹੈ ਜੀ, ਧੁੰਦ ਵੀ ਬਹੁਤ ਜ਼ਿਆਦਾ ਪਈ ਅਤੇ ਸੂਰਜ ਵੀ ਨਿਕਲ ਆਇਆ। ਇਹ ਲਾਹੌਰ ਤੋਂ ਆਉਂਦੀ ਆ, ਠੀਕ ਹੈ, ਇੱਧਰੋਂ ਲਾਹੌਰ ਤੋਂ ਆਉਂਦੀ ਆ, ਮਨਜ਼ੂਰਪੁਰਾ ਪਲਾਟ ਦੇ ਵਿੱਚੋਂ ਦੀ ਗੁਜ਼ਰਦੀ ਹੈ, ਠੀਕ ਹੈ ਜੀ, ਤਾਂ ਅੱਗੇ ਸਾਡੇ ਪਿੰਡਾਂ ਦੇ ਬੈਕ ਸਾਈਡ ਤੋਂ ਦੀ ਗੁਜ਼ਰਦੀ ਹੈ। ਲੈ ਕੇ ਨਾ ਅਤੇ ਆਪਣੇ ਨਿਕਲ ਆਏ ਹਾਂ। ਧੁੰਦ ਥੋੜ੍ਹੀ ਜਿਹੀ ਘਟੀ ਸੀ ਅਤੇ ਹੁਣ ਫਿਰ ਪਤਾ ਨਹੀਂ ਕੀ ਹੋਇਆ ਹੈ, ਫਿਰ ਬਹੁਤ ਜ਼ਿਆਦਾ ਜਿਹੜੀ ਹੈ ਨਾ ਆਪਣੇ ਪੈਣ ਲੱਗ ਪਈ ਹੈ। ਦੇਖੋ ਕਿੰਨੀ ਧੁੰਦ ਹੈ, ਠੀਕ ਹੈ ਜੀ। ਦੇਖੋ ਦੋਸਤੋ ਵਾਪਸੀ ਵੀ ਮੈਂ ਨਾ ਆਪਣੇ ਤੁਹਾਨੂੰ ਦੱਸ ਰਿਹਾ, ਸੂਰਜ ਨਿਕਲਣ ਦੀ ਬੜੀ ਕੋਸ਼ਿਸ਼ ਕਰ ਰਿਹਾ ਲੇਕਿਨ ਧੁੰਦ ਬਹੁਤ ਜ਼ਿਆਦਾ, ਠੀਕ ਹੈ ਜੀ। ਜਦੋਂ ਮੈਂ ਆਸਾਂ ਸਗੋਂ ਉੱਨੀ ਉਦੋਂ ਇਹ ਘੱਟ ਸੀ, ਹੁਣ ਸਗੋਂ ਜ਼ਿਆਦਾ ਹੋ ਗਈ। ਹੁਣ ਮੇਰੇ ਆਹ ਦੇਖੋ ਬਿਲਕੁਲ ਲਾਗੇ ਲਾਗੇ ਵੀ ਨਾ ਨਜ਼ਰ ਨਹੀਂ ਆ ਰਿਹਾ, ਸਾਹਮਣੇ ਮੋਟਰਸਾਈਕਲ ਆ ਰਹੀ ਹੈ ਕਿਸਮਤ। ਸੂਰਜ ਵੱਲ ਦੇਖੋ, ਠੀਕ ਹੈ ਜੀ, ਸੂਰਜ ਨਹੀਂ ਨਜ਼ਰ ਆ ਰਿਹਾ ਅਤੇ ਧੁੰਦ ਬਹੁਤ ਜ਼ਿਆਦਾ, ਦੇਖੋ ਕਿੰਨੀ ਧੁੰਦ ਹੋ ਗਈ ਆ। ਠੀਕ ਹੈ ਦੋਸਤੋ, ਮੈਂ ਜ਼ਰਾ ਨਾ ਧੁੰਦ ਬਹੁਤ ਜ਼ਿਆਦਾ ਲੱਭਦਾ ਨਹੀਂ ਪਿਆ, ਅੱਗੋਂ ਨਜ਼ਰ ਨਹੀਂ ਆ ਰਿਹਾ ਇੰਨਾ ਜ਼ਿਆਦਾ, ਅਤੇ ਮੋਬਾਈਲ ਨੂੰ ਜ਼ਰਾ ਕਰੀਏ ਕਲੋਜ਼। ਦੋਸਤੋ ਆਪਣਾ ਗੌਰਮੈਂਟ ਹਾਈ ਸਕੂਲ ਕੋਟਲਾ ਫਗਾਨਾ, ਠੀਕ ਹੈ ਜੀ। ਇੱਥੇ ਪੜ੍ਹੇ ਹੋਏ ਦਿਨ ਜਿਹੜੇ ਗੁਜ਼ਰੇ ਨੇ ਬੜੇ ਯਾਦ ਆਉਂਦਾ, ਠੀਕ ਹੈ ਜੀ। ਆਹਾ ਗੁਜ਼ਰਿਆ ਵਕਤ ਨਹੀਂ ਬੰਦੇ ਦੇ ਹੱਥ ਆਉਂਦਾ, ਬਾਕੀ ਸੱਚੀ ਗੱਲ ਹੈ ਉਹ ਦਿਨ ਆਪਣੀ ਮੌਜ ਹੁੰਦੀ ਰਹੀ, ਆਪਣੀ ਮਸਤੀ ਹੈ ਬਸ, ਦੌੜ ਹੀ ਨਹੀਂ ਮੁੱਕਦੀ ਇਨਸਾਨ ਦੀ। ਬਾਏ ਬਾਏ, ਬੁਰਾ ਹਾਲ ਹੋ ਗਿਆ। ਵੈਸੇ ਨਹਾਉਣ ਦੁਪਹਿਰੇ ਬਣਵਾਉਣਾ ਜਿਹਦੇ ਫਿਰ ਜਾਗਣਾ ਹੋਇਆ, ਮੇਰੇ ਤਾਂ ਵਾਲ ਸ਼ਾਲ ਖਰਾਬ ਹੋ ਗਏ ਸਾਰੇ ਨਾ, ਬੁਰਾ ਹਾਲ ਹੋ ਗਿਆ। ਪਾਣੀ ਅੱਖਾਂ 'ਚ, ਮੈਂ ਹੈਲਮਟ ਤੋਂ ਬਗੈਰ ਕਦੇ ਮੋਟਰਸਾਈਕਲ ਨਹੀਂ ਚਲਾਈ, ਅਤੇ ਲਾਗੇ ਛਾਗੇ ਕਿਤੇ ਜਾਵਾਂ ਨਾ ਅਤੇ ਆਖਣਾ ਚੱਲ ਕੀ ਹੈਲਮਟ ਪਾਉਣਾ ਖੇਚਲ, ਪਾਣੀ ਅੱਖਾਂ 'ਚ ਬਹੁਤ ਜ਼ਿਆਦਾ ਆਉਂਦਾ, ਠੀਕ ਹੈ ਜੀ। ਦੇਖੋ ਦੋਸਤੋ ਸੂਰਜ ਨਿਕਲਣ ਦੀ ਬੜੀ ਕੋਸ਼ਿਸ਼ ਕਰ ਰਿਹਾ ਲੇਕਿਨ ਧੁੰਦ ਬਹੁਤ ਜ਼ਿਆਦਾ, ਅੱਲਾਹ ਖੈਰ ਕਰੇ। ਵੈਸੇ ਮੈਨੂੰ ਤਾਂ ਆਪਣੇ ਪਰਸਨਲੀ ਜ਼ਾਤੀ ਤੌਰ 'ਤੇ ਮੈਨੂੰ ਇਹ ਦਿਨ ਅੱਛੇ ਨੇ ਬਜਾਏ ਗਰਮੀਆਂ ਦੇ, ਕਿਉਂਕਿ ਗਰਮੀਆਂ 'ਚ ਮੇਰਾ ਬੜਾ ਬੁਰਾ ਹਾਲ ਹੁੰਦਾ, ਗਰਮੀ ਮੈਥੋਂ ਬਰਦਾਸ਼ਤ ਨਹੀਂ ਹੁੰਦੀ। ਸਰਦੀਆਂ ਨੂੰ ਫਿਰ ਬੰਦਾ ਹੈ ਕਿ ਢੱਕ ਢੁੱਕ ਲੈਂਦਾ, ਕੁਛ ਸਵੈਟਰ ਪਾਓ, ਜਰਸੀਆਂ ਪਾ ਲਓ, ਰਜ਼ਾਈ ਲੈ ਲਓ, ਠੀਕ ਹੈ ਜੀ। ਅਤੇ ਦੋਸਤੋ ਚਲੋ ਆਪਣਾ ਸਟਾਫ ਆ ਗਿਆ, ਘਰ ਆ ਗਿਆ, ਅਤੇ ਅਗਰ ਇੰਨੀ ਕੁ ਵੀਡੀਓ ਮੇਰੀ ਅੱਛੀ ਲੱਗੀ ਹੋਏ ਤੁਹਾਨੂੰ ਅਤੇ ਲਾਈਕ ਕਰਿਓ, ਸ਼ੇਅਰ ਕਰਿਓ, ਠੀਕ ਹੈ ਜੀ। ਅਤੇ ਮੇਰੇ ਚੈਨਲ ਨੂੰ ਸਾਰੇ ਦੋਸਤ ਸਬਸਕ੍ਰਾਈਬ ਕਰਿਓ ਯਾਰ, ਮਿਹਰਬਾਨੀ। ਅਤੇ ਦੁਆ ਕਰਿਓ ਨਾਲੇ, ਮੈਨੂੰ ਯੂਟਿਊਬ ਦੀ ਤਰਫੋਂ ਨੋਟੀਫਿਕੇਸ਼ਨ ਮਿਲ ਗਿਆ ਤਾ ਮੈਂ ਕਿ ਤੇਰਾ 7 ਦਿਨ ਦੇ ਵਿੱਚ ਅਕਾਊਂਟ ਜਿਹੜਾ ਨਾ ਬੰਦ ਹੋ ਜਾਏਗਾ, ਅਤੇ ਦੁਆ ਕਰਿਓ। ਹੁਣ ਦੌੜ ਤਾਂ ਮੈਂ ਬੜੀ ਲਾਉਣੀ ਆ, ਜੇ ਬਚ ਗਿਆ ਤਾਂ ਮੇਰੇ ਅੱਲਾਹ ਦੀ ਸਬਰ ਦੇ, ਠੀਕ ਹੈ ਜੀ। ਅਤੇ ਅੱਲਾਹ ਤਾਲਾ ਤੁਹਾਨੂੰ ਆਪਣੇ ਸਾਰੇ ਜ਼ਮਾਨ 'ਚ ਰੱਖੇ, ਅਤੇ ਉਹ ਮੈਨੂੰ ਜ਼ਿਆਦਾ ਅੱਲਾਹ ਹਾਫਿਜ਼।